ਕਿੰਨੀਆਂ ਗੋਲੀਆਂ ਖਾ ਗਈ ਤੂੰ? ਅੱਖਾਂ ਨੀ ਮਦਦ ਕਰ ਰਹੀ ਆ ਵੀਰ ਜੀ, ਮੈਂ ਉਹਨੂੰ ਕਿਹਾ ਸੀ ਜੇ ਅੱਜ ਤੇ ਨਹੀਂ ਆਇਆ ਤੇ ਮੈਂ ਨਹੀਂ ਬਚਣਾ। ਉਹ ਗੱਲਾਂ ਬਾਅਦ ਚ, ਪਹਿਲਾਂ ਉਲਟੀ। ਠੀਕ ਹੈ, ਓਏ ਉਲਟੀ ਟਿਕਣਾ ਨਹੀਂ, ਉਲਟੀ ਕਰ। ਓਏ ਉਲਟੀ ਤਾਂ ਕਰਨੀ ਪੈਣੀ ਹੈ, ਨਹੀਂ ਠਾਣੇ ਵਾਲੇ ਨੇ ਜੱਸੀ ਉਲਟਾ ਕਰ ਲੈਣਾ ਹੈ। ਓ ਕਿਤੇ ਲੂਣ ਮਿਰਚ ਹੈਗਾ, ਆ ਮਿਲ ਗਿਆ। ਮੈਨੂੰ ਤੜਕਾ ਲਾਉਣਾ ਹੈ। ਓ ਤੜਕਾ ਤਾਂ ਤੈਨੂੰ ਜੱਸੀ ਲਾ ਗਿਆ ਭੈਣੇ। ਆ ਲੈ ਆ ਲੈ ਆ ਪੀ। ਪਹਿਲਾਂ ਉਸ ਕਮੀਨੇ ਨੂੰ ਕਹੋ ਕਿਉਂ ਇੱਥੇ ਆਏ। ਓ ਇੱਥੇ ਬੁਲਾਵਾਂਗੇ ਉਹਨੂੰ, ਉਹ ਤੋਂ ਹਿਸਾਬ ਕਰਾਵਾਂਗੇ। ਉਲਟੀ ਤੋਂ ਉਲਟੀ ਕਰਤਾ ਸਹੀ, ਚੱਕ ਦੇ। ਹੈਲੋ, ਹਾਂਜੀ, 802 ਦੇ ਵਿੱਚ ਦੋ ਕਾਫੀਆਂ ਭੇਜ ਦੋ ਛੇਤੀ। ਮੈਂ ਲੁੱਟੀ ਜਾਊ। ਬਿੱਲ ਮੈਂ ਦੇ ਦੂ, ਕਿਤੇ ਨੀ ਲੁੱਟੀ ਜਾਂਦੀ। ਕੋਈ ਬਦਨਾਮੀ ਨੀ ਹੁੰਦੀ। ਸੀਰਤ, ਤੂੰ ਗਲਤ ਸਮਝ ਰਹੀ ਹੈ। ਮੇਰੇ ਸਾਹਮਣੇ ਕੱਪੜੇ ਪਾ ਰਿਹਾ, ਗਲਤ ਮੈਂ ਸਮਝ ਰਹੀ ਹਾਂ? ਏਦਾਂ ਦੀ ਕੋਈ ਗੱਲ ਨਹੀਂ, ਉਹ ਤੈਨੂੰ ਉਲਟੀ ਕਰਤੀ ਸੀ। ਹਾਏ ਰੱਬਾ, ਗੱਲ ਉਲਟੀਆਂ ਤੱਕ ਪਹੁੰਚ ਚੁੱਕੀ ਹੈ। ਉਲਟੀ ਮੇਰੇ ਕਰਕੇ ਨਹੀਂ ਕੀਤੀ ਹੈਗੀ, ਤੇਰੇ ਕਰਕੇ ਕੀਤੀ, ਤੇਰੇ ਕਰਕੇ ਕੀਤੀ। ਉਹ ਸੜਿਆ ਕੁਖੜਾ ਜਾ, ਤੂੰ ਵੀ ਬੋਲ ਪੈ ਖੜਾ ਕੋਲੇ ਸੜਿਆ। ਹਾਂਜੀ ਮੈਡਮ, ਸਭ ਸਹੀ ਕਹਿ ਰਹੇ ਹਨ। ਇਹਨਾਂ ਨੇ ਮੈਨੂੰ 500 ਰੁਪਏ ਦਿੱਤਾ ਔਰ ਕਿਹਾ ਤੂੰ ਕੁਛ ਨਹੀਂ ਦੇਖਿਆ। ਸਭ ਦੇਖਿਆ, ਸਭ ਦੇਖਿਆ। ਮੇਰੀ ਗੱਲ ਸੁਣ, ਮੈਂ ਦੱਸਦਾ। ਦੇਖ ਸੀਰਤ, ਜਿਹਨੂੰ ਇਹ ਪਿਆਰ ਕਰਦੀ ਉਹ ਇਹਨੂੰ ਛੱਡ ਕੇ ਕਿਸੇ ਹੋਰ ਦਾ ਹੋ ਗਿਆ। ਤੇ ਤੈਨੂੰ ਕੀ ਲੋੜ ਸੀ ਇਹਨੂੰ ਛੱਡ ਕੇ ਮੇਰਾ ਹੋਣ ਦੀ? ਜਾ ਰਹੀ ਹਾਂ ਮੈਂ, ਦੁਬਾਰਾ ਮੈਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕਰੀ, ਧੋਖੇਬਾਜ਼। ਸੀਰਤ ਚਲੀ ਗਈ। ਕੌਣ ਸੀ ਵੀਰੇ? ਵੀਰਾ, ਉਹਦੇ ਮੂਹਰੇ ਨਹੀਂ ਸੀ ਬੋਲ ਸਕਦੀ ਤੂੰ। ਪਰ ਜਦ ਸੀਰਤ ਨੇ ਤੈਨੂੰ ਦੇਖਿਆ, ਤੂੰ ਜੈਕਟ ਕਿਉਂ ਪਾ ਰਿਹਾ ਸੀ? ਕਿਉਂਕਿ ਲਾਹੀ ਸੀ ਜੀ। ਭਾਜੀ ਮੇਰੀ ਪੂਰੀ ਗੱਲ ਤਾਂ ਸੁਣ ਲਓ। ਪੂਰੀ ਗੱਲ ਆਪਣੇ ਹਾਣਦਿਆਂ ਨੂੰ ਜਾ ਕੇ ਸੁਣਾ। ਭਾਜੀ ਮੈਂ ਸੱਚ ਕਹਿ ਰਿਹਾ ਵਾਂ, ਇਹਦੇ 'ਚ ਬਸ ਮੇਰੀ ਇੱਕੋ ਗਲਤੀ ਆ ਕਿ ਇਹੀ ਕਿ ਤੂੰ ਅੰਦਰੋਂ ਕੁੰਡੀ ਲਾਉਣੀ ਭੁੱਲ ਗਿਆ। ਨਹੀਂ ਜੀ, ਕਿ ਮੈਂ ਉਸ ਕੁੜੀ ਨੂੰ ਬਚਾਉਣ ਚਲੇ ਗਿਆ ਤੇ ਆਪ ਮਾਰਿਆ ਗਿਆ। ਹਾਂਜੀ ਨਹੀਂ, ਮੈਂ ਸਭ ਸੱਚ ਦੱਸਦਾ। ਜੇ ਤੂੰ ਇੰਨਾ ਹੀ ਸੱਚਾ ਹੈ ਤਾਂ ਤੂੰ ਵੇਟਰ ਨੂੰ ਇਹ ਕਿਉਂ ਕਿਹਾ ਕਿ ਉਹਨੇ ਕੁਛ ਨਹੀਂ ਦੇਖਿਆ? ਮੈਂ ਹੁਣ ਕੀ ਦੱਸਾਂ ਜੀ, ਹੁਣੇ ਤਾਂ ਤੂੰ ਕਹਿ ਰਿਹਾ ਸੀ ਮੈਂ ਸਭ ਦੱਸਦਾ। ਸਭ ਦੱਸਦਾ ਪਰ ਮੈਂ ਕੀ ਦੱਸਾਂ ਬਾਈ। ਉਫ, ਕਿਉਂ ਬਦਲਾਉਂਦੇ ਹੋ? ਵੀਰ ਜੀ ਦੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਹੈ। ਭਾਜੀ ਮੇਰੀ ਗੱਲ ਤਾਂ ਸੁਣੋ। ਸੌਰੀ ਭਾਜੀ। ਕਿਹੜੀਆਂ ਕਿਹੜੀਆਂ ਗੱਲਾਂ ਦੀ ਮਾਫੀ ਮੰਗੇਗਾ ਯਾਰ? ਦੇਖ, ਤੇਰੀਆਂ ਗੱਲਾਂ ਤੋਂ ਤਾਂ ਨਹੀਂ ਲੱਗਦਾ ਕਿ ਤੂੰ ਸੱਚਾ, ਪਰ ਤੇਰੀ ਆਵਾਜ਼ ਦਾ ਦਰਦ ਦੇਖ ਕੇ ਲੱਗਦਾ ਕਿ ਤੂੰ ਕਿਸਮਤ ਦਾ ਮਾਰਿਆ। ਮੈਂ ਕੁਛ ਨਹੀਂ ਕਰ ਸਕਦਾ, ਗੁੱਸਾ ਸੀਰਤ ਦੇ ਸਿਰ ਚੜ ਚੁੱਕਿਆ। ਜਦ ਤੱਕ ਉਹਦਾ ਗੁੱਸਾ ਠੰਡਾ ਨਹੀਂ ਹੋ ਜਾਂਦਾ ਨਾ, ਤੂੰ ਸ਼ਾਂਤੀ ਨਾਲ ਸੌਂ।
ਹੂੰ